इतने साढ़े चार साल सरकार चल गई कांग्रेस वाले हजे भी कही जो सरकार आ गई आप देखो हूँ कि रही इतू पहले है कि नहीं सी थोड़ी भी सी कोई प्लैनिंग ही जो है नहीं ना एजुकेशन की पॉलिसी है ना कोई इंडस्ट्री की पॉलिसी है ना एग्रीकल्चर पॉलिसी है लड़ाई जाते सब आपस और वोटा मेरे आ जाए और पाकिस्तान निकल आता ये पंजाब के जो माहौल को खतरा हो जाऊंगा जी डराने पुराने दिन याद कराने दिल्ली ने हिस्टरी लिखती हिस्टरी के कल क्वेश्चन आया करेंगे बच्चों के भारत के लोगों ने धर्म की राजनीति छड़ के जाति पाति की राजनीति छड़ के डिवेलपमेंट के नाते विकास के नाते वोटा पाया कदों शुरू की सन वह सही जवाब है गुरु फरवरी 2020 आम आदमी पार्टी प्रिंसीपल बुधराम जी एम एल ए बठिंडा देहाती रुपिंदर रूपी जी एम एल ए तलवंडी साबो मैडम बलजिंदर कौर जी एम एल ए जगराओं मैडम सरजीत कौर मानुके जी एम एल ए कोटकपूरा श्री कुलतार सिंह संधवा जी साडे पार्टी के वख वख अहुदेदार साहबान इतने पहुंचे शायद मैं सारे के नाम लै ना लै सकता मैं माफ़ी चाहूँगा सो अज जिस मकसद लिए कट्ठे हुए हैं ये रीत जी है आम आदमी पार्टी ने पाई हुई है दिल्ली के भी पंजाब 2017 भी इतनी हुआ कि आम तौर पर पार्टियां जड़िया ने वो अपने मैनीफेस्टो ड्राइंग रूम बैठ के लिख दें इलेक्शन तो 5-7 दिन पहला दूजी पार्टी के मैनीफेस्टो की वेट कर लेंगे ने जो उन्होंने 1,00,000 नौकरी किया कहें 1.5 लिख दो जो उन्होंने 5 रुपये बिजली कही है कहते 4 कर दो सो क्योंकि करनी तो होंगी जी सिर्फ लिखती हों आम आदमी पार्टी जी है वो ड्राइंग रूम ना तो ड्राइंग रूम च बनी है बनी भी रामलीला ग्राउंड है तो हैगी भी आम लोगों की है तो आम आदमी पार्टी ड्राइंग रूम मैनीफेस्टो नहीं बनाती आम आदमी पार्टी लोगों के आके मैनीफेस्टो बनाती है तो अज उस सिलसिले अच्छा मिलना आए हैं क्योंकि अगे रोड मैप तैयार करना है कि इंडस्ट्री जी है उन्होंने किमें रिवाइव किया जाऊगा पंजाब का बुरा हाल हो पाया सब सबनों पता है तो वो वास्ते थोड़े सुझाव चाहिए ने पिछली बार भी अपना उत्थे मैरिज पैलेस के बड़ा व्डा व्यापारियों एक सम्मेलन किया सीएम साहब को आए थे सो क्योंकि मानचेस्टर कहा जाता है पंजाब का मानचेस्टर कहा जाता है लुधियाने ये तुम अपने अपने सुझाव भी दोगे हाँ इन्ना मैं पता है कि मेरे नालों ज़्यादा तुसी जानते हो जिन्हां दुखों में भी तुसी लंघ रहे हो बदकिस्मती कई बार खबर हम इस तरह के भी आने लग गई कि व्यापारियों वालों भी आत्महत्यावान का सिलसिला सानू अखबारों पढ़ने को मिले क्यों व्यापारी का कभी आत्महत्या क्यों करता व्यापारी आत्महत्या क्योंकि उन्होंने व्यापार करने का माहौल नहीं मिलता व्यापारी कभी नहीं चाहता कि माहौल खराब हो व्यापारी चाहता है माहौल वधिया हो सरकार मेरे पक्ष की हो चल मेरे पक्ष की ना हो मेरे विरोधी हो तंग ना करे थानू आ अगले 2-3 महीनों बाद इस तो पहला की हों मैं दस लग्या वोटा तो 2-3 महीने 2 महीने महीना पहला लाल रंग दियां थैलियां दोनों पार्टियां ने जड़ियां करनी भाई तू आ गया तू मैनू तंग ना कर भाई जे तू आ गया तू मतलब आप कोई काम कराने वास्ते नहीं दिते जा रहे पैसे या रिश्वत कहने जरा समझो भी है ये गल शोर करने वास्ते सू तंग ना करो सरकार तंग करने वास्ते बनती होंगे ने किते ने तंग इन्होंने बिजनेसमैन व्यापारी जड़ा अरविंद जी वो अपनी तरक्की तो डरन लग गया कि जे मेरी इंडस्ट्री थोड़ी जी वड्डी होगी पता नहीं कौन आ जाऊगा कि हिस्सा पाओ साडा डरन लग गए लोग अपनी सक्सैस तो डरन लाते पलायन कर रहे हैं बदी चले जावे दिल्ली चलो दिल्ली ना तो बाद पे रहा जो अच्छा नाल फिर इन्ना कुछ करते हो कि रुजगार जनरेट करते हो
किन्ने परिवार थोड़े न जिहड़े अज भी इस वक्त फैक्ट्रियां चल रही हुई किन्ने परिवार ने पढ़ते ने जिहड़ा मैगल मिलता है वह फिर चोर का मिलता है चोर ने जी तो जिहड़ी आके गाज डिगदी है वह आके मर गई किथे जावे वो जिथे आवाज किथे उठाइए आवाज तां उठाइए जो उन्होंने पता हो जी व्यापार है वह कितना औखा है। मैं एग्जाम्पल दिना अरविंद केजरीवाल जी मुख्यमंत्री बने 2015 सारे दिल्ली के इंडस्ट्रिस्ट बुलाए दसो जी की चाहिए इतने बैठे तो क्यों वह कहते जी आ जड़िया रेडा पैदा इंस्पैक्टर दिया इन्हों को खड़ा करो व्यापारी कहते भी ना अपनी ह्यूमिलेशन नहीं बर्दाश्त कर सकता बेइज्जती नहीं बर्दाश्त कर सकता व्यापारी कहता मेरे घर पुलिस ना आवे वो इन्ना अपनी इज्जत नूं अपनी अंख नूं पालदा है कि जे मेरे घर पुलिस आ गई शायद आने वाले गुआंढियों मेरा समाज के होगा कि मैं कोई ना कोई चोरी करदा जां मैं कोई गलत करदा सही है ना इतने की इंस्पैक्टर आते हैं छापा बजद कि सौदा हों इंस्पैक्टर के घरे जाता खजाने नहीं आता तारवीन जी ने कहा कि ओके एक होर तुम गिफ्ट देने लगे 12.5% बैक है इन 7 कर दें 7.5% बैक ताड़ियां थोड़ियाँ इस तो बाद दोबारा बद वजन नहीं आने जी गल दसूगा 7.5% बैट कटा कटाता 5% बैट पर नाल एक वादा ले लिया कि हुण ऐ करो ना कोई इंस्पैक्टर आऊगा तुहाडे ते इंडस्ट्री दुकान पर कि कितने नहीं आना हुण ईमानदारी नाल टैक्स भर दे वो टैक्स जिहड़ा है वो टैक्स मैं थोड़े ते लाऊंगा उस टैक्स नाल मैं स्कूल बनाऊंगा उस टैक्स नाल मैं मोहल्ला क्लीनिक बनाऊंगा उस टैक्स नाल मैं तुहाडा इलाज फ्री करूंगा उस टैक्स नाल मैं बिजली सस्ती दूंगा। तुसीं हैरान हो जाओगे कि क्योंकि इनकम टैक्स के अफसर रहे इन्हें पता है पैसा कितों आता है किधर जाता है किवें जनरेट करना है 7.5% वैट घटा के दिल्ली के टैक्स की कलैक्शन 2000 से 2500 करोड़ तक बढ़ गई क्योंकि व्यापारी को यह यकीन हो गया कि जिहड़ा मैं टैक्स दिना वो मेरे से वापस आऊगा। पहला की सी घट तो घट दो जरे कि अपने को वापस आने इन्हें इन्हों के घर जाऊगा इन लीडर के ढेडा च जाऊगा इसे करके आप सीए से कहने घटा जाए जिन्ना घट तो घट कर सकता है। कनेडा अमरीका च लोग टैक्स कर देंगे क्योंकि उन्होंने पता टैक्स साढ़े को सड़कों के रूप से इंफ्रास्ट्रक्चर के रूप से हॉस्पिटलों के रूप से किसी ना किसी तरीके साढ़े को वापस आऊगा दिल्ली के यकीन हो गया ताकि दिल्ली के जोड़े इंडस्ट्रिस्ट ने वह जोड़े ने अच्छा खुश ने तो बहुत सारा वाह पैंता वो दिल्ली का अपनी हब है जी है अपने व्यापार की खास तौर पर पंजाब वास्ते। सो कहने तो भाव यह कि जे थोड़े तो जोड़े सिकंजे कसे हुए हैं थोड़े तो जड़िया तलवार लगदिया ने जो तलवार हटा दती जाश दे अज भी हो तो फ्यूचर के सब तो बड़े देश भगत तुम हो जिन्हें करके देश चल रहा है। इंडस्ट्री इंडस्ट्री तो बिना किमें सर्वाइव कर सकते हैं आ हाईवे है राजपुर तो शुरू हो जाए राजपुर की इंडस्ट्री खत्म अगे कि आऊंगा मंडी गोबिंद मंडी गोबिंद ओवरब्रिज बन गया ओवरब्रिज तो जाते हुए जाते हुए लैफ्ट जो ओवरब्रिज से हो गए लैफ्ट या राइट देखियो इदा लगता जिम्मे अफगानिस्तान का कोई उजड़िया हुआ शहर हो चिमनिया के घा उग गया आ लोहा इंडस्ट्री सब खत्म उदू अगे लुधियाना आ गया इधर बाद गुर फलौर आ गया उदू अगे गुराया आ गया ओ धारीवाल तक गुरदासपुर उदा के धारीवाल तक जी जी अपने इंडस्ट्रियल टाउन से सब खत्म हो गए सब खत्म हो गए। अपनी एफर्ट नाल तुसी जिहड़े कामयाब है तो अपनी एफर्ट नाल आपस तुसी क्लबिंग की हुई है आपदे मैं पता तो गवर्नमेंट को कोई गवर्नमेंट की इंडस्ट्रियल पॉलिसी है ही नहीं। अज की डेट च जे मैं 20 लाख रुपया बैंक जमा करा तो मैं साइन करके आना कि जे कोई विजय मालिया या कोई नीरव मोदी पैसे लेके भर गया तो मैं 1 लाख मोड़ दो 19 मेरे लेके भर जाए
ਕਿੱਥੇ ਕਰੇਗੀ ਜਮਾ? ਪਾਰਲੀਮੈਂਟ 'ਚ ਬੋਲਿਆ ਸੀ ਕਿ ਬੈਂਕਾਂ ਤੋਂ ਡਰ ਲੱਗਣ ਲੱਗ ਗਿਆ, ਕੀ ਪਤਾ ਕਿਹੜੀ ਬੈਂਕ ਨੂੰ ਲੁੱਟ ਕੇ ਕੌਣ ਕਿੱਥੇ ਜਾਊਗਾ, ਆਊਗਾ ਸਾਡੇ ਤੇ। ਐਨਪੀਏ ਜਿਹੜੇ ਨੇ ਉਹਨਾਂ ਦੇ ਉਹ ਸਾਰੇ ਇੰਡਸਟਰੀਜ਼ ਨੂੰ ਮਾਫ ਨੇ, ਉਹਨੂੰ ਜਿਹੜੇ ਵੱਡੇ ਪੂੰਜੀਪਤੀ ਨੇ ਉਹਨਾਂ ਨੂੰ ਮਾਫ ਨੇ, ਸਭ ਕੁਝ ਉਹਨਾਂ ਦੇ ਹੱਥ 'ਚ ਆ ਗਿਆ ਜੀ। ਹੌਲੀ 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 ਗੁਲਾਮ ਬਣਾ ਲਿਆ ਉਹਨੂੰ, ਸੂਈ ਤੋਂ ਲੈ ਕੇ ਜਹਾਜ਼ ਤੱਕ ਉਹਨਾਂ ਦੇ ਹੱਥ 'ਚ ਆ ਗਿਆ। ਆਪਾਂ ਤਾਂ ਕਰਿੰਦੇ ਬਣਾ ਤੇ ਉਹਨਾਂ ਦੇ। ਸੋ ਆਮ ਆਦਮੀ ਪਾਰਟੀ ਇਸ ਦਰਦ ਨੂੰ ਸਮਝਦੀ ਹੈ ਕਿ ਇੰਡਸਟਰੀ ਬਿਨਾਂ ਕੋਈ ਵੀ ਸਟੇਟ ਨਹੀਂ ਚੱਲ ਸਕਦੀ, ਕੋਈ ਮੁਲਕ ਨਹੀਂ ਚੱਲ ਸਕਦਾ। ਹੁਣ ਕੈਨੇਡਾ ਅਮਰੀਕਾ, ਜੇ ਕੋਈ ਉੱਥੇ ਰੈਸਟੋਰੈਂਟ ਕਿਸੇ ਨੇ ਬਣਾ ਲਿਆ, ਉਹ ਪੁੱਛਦੀ ਹੈ ਸਰਕਾਰ ਪਰਮਿਸ਼ਨ ਕਿੰਨੇ ਨਾਗਰਿਕਾਂ ਨੂੰ ਜੋਬ ਦਿਓਗੇ, ਉਹ ਕਹਿੰਦੇ 20 ਨੂੰ ਦੇ ਦਾਂਗੇ। ਥੋੜ੍ਹੇ ਚਿਰ ਬਾਅਦ ਉਹਨੂੰ ਕਹਿੰਦੇ ਨੇ ਤੂੰ ਆਪਣਾ ਰੈਸਟੋਰੈਂਟ ਹੋਰ ਵਧਾ, ਤੂੰ 100 ਨੂੰ ਜੋਬ ਦੇ, ਤੈਨੂੰ ਅਸੀਂ ਐਪਰੀਸ਼ੀਏਟ ਕਰਦੇ। ਅਮਰੀਕਾ ਕੈਨੇਡਾ ਵਪਾਰੀ ਨੂੰ ਐਪਰੀਸ਼ੀਏਟ ਕਰਦੇ, ਸਾਡੇ ਕੀ ਹਾਲ ਹੈ? ਮੈਂ ਚਮਕੌਰ ਸਾਹਿਬ ਤੋਂ ਇੱਕ ਵਾਰੀ ਜਾ ਰਿਹਾ ਸੀਗਾ ਮੋਰਿੰਡੇ ਵੱਲ, ਰਸਤੇ 'ਚ ਢਾਬੇ 'ਤੇ ਰੋਟੀ ਖਾਣ, ਚਲੋ ਵਧੀਆ ਢਾਬਾ ਬਣਿਆ ਹੋਇਆ ਸੀ, ਮੈਨੂੰ ਪਛਾਣ ਲਿਆ, ਚਲੋ ਫੋਟੋ ਫੋਟੋ ਕਰਾਉਣ ਲੱਗ ਗਏ ਜਿਹੜੇ ਰੋਟੀ ਖਾਂਦੇ ਸੀ। ਤਾਂ ਢਾਬੇ ਦਾ ਮਾਲਕ ਵੀ ਆ ਗਿਆ, ਉਹਨੇ ਆਪਣਾ ਪਰਿਵਾਰ ਵੀ ਬੁਲਾ ਲਿਆ ਵੀ ਫੋਟੋ ਕਰਾਉਣੀਆਂ, ਚਲੋ ਫੋਟੋ ਹੋ ਗਿਆ। ਮੈਂ ਮਾਲਕ ਨੂੰ ਥੋੜ੍ਹਾ ਜਿਹਾ ਪਰਾਂ ਲਿਜਾ ਕੇ, ਮੈਂ ਕਿਹਾ ਵੀ ਕਿਵੇਂ ਚੱਲਦਾ ਕੰਮ, ਠੀਕ ਠਾਕ ਹੈ? ਉਹ ਕਹਿੰਦਾ ਜੀ ਬਸ ਦਿਨ ਰਾਤ ਇਹੀ ਅਰਦਾਸ ਕਰਦੇ, ਬਹੁਤਾ ਠੀਕ ਨਾ ਚੱਲੇ, ਨਹੀਂ ਹਿੱਸਾ ਪਾ ਲੈਣੇ। ਕਹਿੰਦਾ ਟਰੱਕ ਟਰੁੱਕ ਜੇ ਅਸੀਂ ਉੱਧਰ ਖੜਾ ਦਿੰਦੇ ਵੀ ਸਾਡੇ ਨਹੀਂ ਖੜੇ, ਵੀ ਤਾਂ ਮਿਲ ਕੇ ਸਰ ਟਰੱਕ ਗਿਣ ਕੇ ਢਾਬਾ ਕਿੰਨਾ ਕਮਾਉਂਦਾ, ਤੂੰ ਸਾਤੋਂ ਬਿਨਾਂ ਕਾਮਯਾਬ ਕਿਵੇਂ ਹੋ ਗਿਆ? ਸਾਨੂੰ ਪੁੱਛੇ ਬਿਨਾਂ, ਸਾਡੇ ਇਸੇ ਬਿਨਾਂ ਤੂੰ ਕਾਮਯਾਬ ਕਿਵੇਂ ਹੋ ਗਿਆ? ਹਾਉ ਡੇਅਰ ਯੂ ਆਰ, ਆਹ ਹਾਲ ਤੇ ਇਹੇ ਲੋਕ ਕਿਹਾ ਸੀ ਨਾ ਕਿ ਲੋਕ ਸਕਸੈਸ ਤੋਂ ਡਰਨ ਲੱਗਦੇ, ਲੋਕ ਕਿ ਤਰੱਕੀ ਨਹੀਂ ਚਾਹੁੰਦੇ ਜੀ, ਬਸ ਇੰਨੀ ਕੀ ਬਹੁਤ ਹੈ ਜੀ, ਕਿ ਨਾਲੇ ਗਰੀਬ ਜੇ ਰਹੀਏ ਸਾਡੇ ਵੱਲ ਝਾਕਣ ਹੈ। ਫਿਰ ਕੀ ਹੋਊਗਾ ਜੇ ਜਿਹੜੇ ਦੇਸ਼ ਦਾ ਰਾਜਾ ਵਪਾਰੀ ਬਣ ਗਏ ਤਾਂ ਉਹਦੀ ਕੋਈ ਜਨਤਾ ਭਿਖਾਰੀ ਬਣ ਜਾਂਦੀ? ਜਦੋਂ ਸਾਰਾ ਭਾਈ ਇਹਨਾਂ ਕੋਲ ਆ ਗਿਆ, ਸਾਰੀ ਇੰਡਸਟਰੀ, ਸਾਰਾ ਜਿੰਨਾ ਟਰਾਂਸਪੋਰਟੇਸ਼ਨ ਹੈ ਤੁਸੀਂ ਲਾਓ, ਜਿੰਨਾ ਹੋਟਲ ਇੰਡਸਟਰੀ ਹੈ, ਸਭ ਇਹਨਾਂ ਕੋਲ। ਅੱਛਾ ਹੁਣ ਕਰੋਨਾ ਵੇਲੇ ਕੀ ਹੋਇਆ? ਸਾਰੀਆਂ ਮਾਰਾਂ ਫੇਰ ਆਮ ਬੰਦੇ ਤੇ, ਵਪਾਰੀ ਤੇ, ਨਾ ਬਿਜਲੀ ਦਾ ਬਿੱਲ ਘੱਟ ਆਇਆ, ਉਹ ਬੰਦ ਇੰਡਸਟਰੀ ਦਾ ਵੀ ਬਿੱਲ ਆਇਆ, ਜਿਹੜੀ ਇੰਡਸਟਰੀ ਬੰਦ ਹੋ ਗਈ ਸੀ ਉਹਦਾ ਬਿੱਲ ਆਇਆ। ਬਲਕਿ ਜਦੋਂ ਲੋਕਡਾਊਨ ਥੋੜ੍ਹਾ ਈਜ਼ੀ ਹੋਇਆ, ਜਦੋਂ ਬਾਹਰ ਪੈਟਰੋਲ ਪੰਪ ਤੇ ਗਏ 15-20 ਰੁਪਏ ਲੀਟਰ ਦਾ ਪੈਟਰੋਲ ਹੀ ਮਹਿੰਗਾ ਆਇਆ ਲੋਕਡਾਊਨ 'ਚ ਹੋਇਆ, ਫਿਰ ਕੋਈ ਇੰਡਸਟਰੀ ਕੋਈ ਮੇਰੇ ਖਿਆਲ ਸਟੇਟ ਨਹੀਂ ਆਉਣੀ ਸੀਐਮ ਸਾਹਿਬ ਜਿਹੜੀ ਪਾਬੰਦੀ ਇੱਦਾਂ ਲਾਉਂਦੀ ਹੋਵੇ। ਆ ਹੁਣ ਹੀ ਲਾ ਕੇ ਹਟੇ ਨੇ ਥੋੜ੍ਹੇ ਚਿਰ ਪਹਿਲੇ ਕਿ ਜੀ ਵੈਸੇ ਤਾਂ ਕਹਿੰਦੇ ਅਸੀਂ ਕਿ ਸਾਡੀ ਪਾਵਰ ਸਰਪਲਸ ਸਟੇਟ ਹੈ, ਪਰ ਆਰਡਰ ਕੀ ਹੁੰਦੇ ਨੇ 7 ਦਿਨਾਂ 'ਚੋਂ 4 ਦਿਨ ਚਲਾ ਨਹੀਂ ਸਕਦੇ ਤੁਸੀਂ। ਔਰ ਸਭਿਆ ਕੀ ਹੁੰਦਾ ਕਿ ਲੁਧਿਆਣੇ ਅਤੇ ਮੰਡੀ ਗੋਬਿੰਦਗੜ੍ਹ 'ਚ 4 ਚੱਲਦੀਆਂ ਫੈਕਟਰੀਆਂ ਫੜੀਆਂ ਗਈਆਂ, ਹੁੰਦਾ ਜਿਵੇਂ ਸ਼ਰਾਬ ਦੀ ਭੱਠੀ ਨਹੀਂ ਪੜੀ ਜਾਂਦੀ ਚੱਲਦੀ, ਚੱਲੂਗੀ ਤਾਂ ਇਕੋਨਮੀ ਚੱਲੂਗੀ, ਚੱਲਦੀਆਂ ਫੈਕਟਰੀਆਂ ਫੜੀਆਂ ਗਈਆਂ, ਛਾਪਾ ਮਾਰਿਆ ਵੀ ਫੈਕਟਰੀ ਚੱਲਦੀ ਸੀ ਨਾ, ਸਹੀ ਹੈ ਨਾ ਜੀ ਗੱਲ? ਸੋ ਮਤਲਬ ਡਰੀ ਜਾਂਦੇ ਹਾਂ, ਰਾਤ ਨੂੰ ਚੋਰੀਆਂ ਚਲਾਉਂਦੇ ਆਪਦੀ ਇੰਡਸਟਰੀ, ਫਿਰ ਨਿਗਾਹ ਰੱਖੀ ਜੇ ਕੋਈ ਆਉਣਾ ਜਾਵੇ, ਜੇ ਕੋਈ ਆਉਂਦਾ ਫਿਰ ਉਹਦੇ ਨਾਲ ਹਿਸਾਬ ਕਰ ਲਓ ਭਾਈ ਹੋਰ ਕੀ ਹੈ। ਸੋ ਇਹਨਾਂ ਚੀਜ਼ਾਂ ਤੋਂ ਨਿਜਾਤ ਦਿਵਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਇੱਕ IRS ਅਫਸਰ ਹੋਣ ਦੇ ਨਾਤੇ ਵੀ ਅਤੇ ਵਪਾਰੀ ਪਰਿਵਾਰ 'ਚੋਂ ਹੋਣ ਦੇ ਨਾਤੇ ਵੀ ਉਹ ਤੁਹਾਡੇ ਕੋਲ ਆਏ ਨੇ, ਜੋ ਸੁਝਾਅ ਦਿਓਗੇ ਰੋਡ ਮੈਪ ਦੇ ਵਿੱਚ ਉਹੀ ਪੈਣਗੇ। ਦਿੱਲੀ ਦੇ ਵਿੱਚ ਵੀ ਜਿਹੜਾ ਮੈਨੀਫੈਸਟੋ ਹੈ, ਮੁਹੱਲਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਕੇ, ਮੁਹੱਲਿਆਂ ਦੀਆਂ ਮੀਟਿੰਗਾਂ ਕਰਕੇ ਮੈਨੀਫੈਸਟੋ ਬਣਦਾ। ਇਸੇ ਕਰਕੇ ਦਿੱਲੀ ਦੇ ਲੋਕ ਇਹ ਕਹਿੰਦੇ ਨੇ ਕਿ ਸਾਨੂੰ ਹੋਰ ਕੁਛ ਚਾਹੀਦਾ ਨਹੀਂ, ਸਾਨੂੰ ਤਾਂ ਆਪਣੀ ਪਾਰਟੀ ਅਰਵਿੰਦ ਕੇਜਰੀਵਾਲ ਚਾਹੀਦਾ। ਔਰ ਇੰਨਾ ਗੱਲ ਕਹਿਣ ਦਾ ਜਿਗਰਾ ਮੈਂ ਤਾਂ ਜਦੋਂ ਵਾਲੀ ਕੇਸ ਦੇਖਿਆ ਨਹੀਂ, ਕਿ ਵੋਟਾਂ ਤੋਂ 1-1.5 ਮਹੀਨਾ ਪਹਿਲਾਂ ਕੋਈ ਨੇਤਾ ਇਹ ਕਹਿੰਦੇ, ਮਤਲਬ ਆਪਣੇ ਸਟੇਟ 'ਚ, ਆਪਣੇ ਦੇਸ਼ 'ਚ, ਕਿ ਜੇ ਮੇਰੇ ਪਿਛਲੇ 5 ਸਾਲ ਦੇ ਕੰਮ ਚੰਗੇ ਲੱਗੇ ਨੇ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਇਹ ਕਹਿਣ ਵਾਸਤੇ ਜਿਗਰਾ ਚਾਹੀਦਾ,
ਤੇ ਨੰਬਰ 2 ਤੇ ਪਤਾ ਹੋਣਾ ਚਾਹੀਦਾ ਹੈ ਵਿਆਹ ਨੂੰ ਕਿ ਮੈਂ ਕੀਤਾ ਹੈ। ਇੱਥੇ ਆ ਸਾਢੇ ਚਾਰ ਸਾਲ ਸਰਕਾਰ ਚੱਲ ਗਈ, ਕਾਂਗਰਸ ਵਾਲੇ ਹਜੇ ਵੀ ਕਹੀ ਜੇ ਸਾਡੀ ਸਰਕਾਰ ਆ ਗਈ ਆ ਦੇਖੋ ਤੇ ਹੁਣ ਕਿਹਦੀ ਆ ਰਹੀ, ਤੁਹਾਡੀ ਤਾਂ ਹੈਗੀ ਹੈ। ਸਾਢੇ ਚਾਰ ਸਾਲ ਬਾਅਦ ਕਹੀ ਜੇ ਸਾਡੀ ਸਰਕਾਰ ਆ ਗਈ ਨਾ ਲੋਕਾਂ ਦੀ ਸਰਕਾਰ ਆ ਲੈਣਗੇ। ਰਿਤੂ ਪਹਿਲਾਂ ਕੀ ਦੀ ਸੀ ਬਈ, ਰਿਤੂ ਪਹਿਲਾਂ ਹੈ ਕੀ ਦੀ ਸੀ, ਤੁਹਾਡੀ ਵੀ ਸੀ, ਕੋਈ ਪਲੈਨਿੰਗ ਹੀ ਜਦੋਂ ਹੈ ਨਹੀਂ, ਨਾ ਐਜੂਕੇਸ਼ਨ ਦੀ ਪਾਲਿਸੀ ਹੈ, ਨਾ ਕੋਈ ਇੰਡਸਟਰੀ ਦੀ ਪਾਲਿਸੀ ਹੈ, ਨਾ ਐਗਰੀਕਲਚਰ ਦੀ ਪਾਲਿਸੀ ਹੈ। ਲੜਾਈ ਜਾਂਦੇ ਸਭ ਆਪਸ ਦੇ ਵਿੱਚ ਔਰ ਵੋਟਾਂ ਵੇਲੇ ਆ ਜਾਂਦਾ ਕੰਮ, ਪਰ ਪਾਕਿਸਤਾਨ ਨਿਕਲਿਆ ਹੁੰਦਾ ਵਿੱਚੋਂ, ਇਹ ਪੰਜਾਬ ਦੇ ਜਿਹੜਾ ਮਾਹੌਲ ਨੂੰ ਖਤਰਾ ਹੋ ਜੂਗਾ ਜੀ। ਡਰਾਉਂਦੇ ਪੁਰਾਣੇ ਦਿਨ ਯਾਦ ਕਰਾਉਂਦੇ ਕਿ ਅਸੀਂ ਤੁਹਾਡੇ ਭਾਗਯ ਵਿਦਾਤਾ ਹਾਂ, ਅਸੀਂ ਤੁਹਾਡੀ ਰੱਖਿਆ ਕਰਾਂਗੇ। ਸਰ ਰੱਖਿਆ ਕਰਨ ਵਾਸਤੇ ਉੱਪਰ ਰੱਬ ਹੈ, ਭਗਵਾਨ ਹੈ, ਜਿਹਦੇ ਨਾਲ ਉਹ ਉਹਦਾ ਬਾਲ ਵੀ ਪਿੰਦਾ ਨਹੀਂ ਹੋ ਸਕਦਾ। ਇਹ ਸਿਰਫ ਤੇ ਸਿਰਫ ਡਰਾਉਣ ਦੀ ਰਾਜਨੀਤੀ ਕਰਦੇ, ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੇ। ਮੈਂ ਤੈਨੂੰ ਇਹ ਤੋਂ ਬਚਾਊ, ਜੇ ਤੂੰ ਇਹਨੂੰ ਵੋਟ ਪਾ ਕੇ ਜਿਹੜਾ ਇਹ ਤੈਨੂੰ ਕੁੱਟਿਆ ਕਰੂ। ਇਹ ਪੋਲਸੀ ਦਿੱਲੀ ਦੇ ਵਿੱਚ ਅਮਿਤ ਸ਼ਾਹ, ਨਰਿੰਦਰ ਮੋਦੀ, ਬੀਜੇਪੀ ਦੀ ਸਾਰੀ ਫੌਜ ਇੱਕ ਪਾਸੇ, ਉਹ ਕੀ ਪ੍ਰਚਾਰ ਕਰ ਰਹੇ ਸੀ 2020 ਦੇ ਵਿੱਚ, ਹਿੰਦੂ ਸਿੱਖ ਮੁਸਲਿਮ, ਹਿੰਦੂ ਮੁਸਲਿਮ ਮੰਦਿਰ ਮਸਜਿਦ, ਹਿੰਦੂ ਮੁਸਲਿਮ ਮੰਦਿਰ ਮਸਜਿਦ, ਇਹਨਾਂ ਤੋਂ ਖਬਰ ਇਹ ਖਬਰ ਹੈ। ਅਰਵਿੰਦ ਕੇਜਰੀਵਾਲ ਨੇ ਕੀ ਪ੍ਰਚਾਰ ਕੀਤਾ, ਸਕੂਲ, ਮੁਹੱਲਾ ਕਲੀਨਿਕ, ਹਸਪਤਾਲ, ਬਿਜਲੀ, ਪਾਣੀ, ਔਰਤਾਂ ਦੀ ਸੁਰੱਖਿਆ। ਪਰ ਦਿੱਲੀ ਦੇ ਲੋਕਾਂ ਨੇ ਇਸ ਗੱਲ 'ਤੇ ਮੋਹਰ ਲਾ ਦਿੱਤੀ ਕਿ ਸਾਨੂੰ ਧਰਮਾਂ ਦੇ ਨਾਂ 'ਤੇ ਨਾ ਸਾਥੋਂ ਵੋਟਾਂ ਮੰਗੋ, ਅਸੀਂ ਤਾਂ ਵਿਕਾਸ ਦੇ ਨਾਂ 'ਤੇ ਵੋਟਾਂ ਜਿਹੜੀਆਂ ਉਹ ਪਾਇਆ ਕਰਾਂਗੇ। ਦਿੱਲੀ ਨੇ ਹਿਸਟਰੀ ਲਿਖਤੀ, ਹਿਸਟਰੀ ਦੇ ਵਿੱਚ ਕੱਲ੍ਹ ਨੂੰ ਕੁਐਸਚਨ ਆਇਆ ਕਰਨਗੇ ਬੱਚਿਆਂ ਨੂੰ ਕਿ ਭਾਰਤ ਦੇ ਲੋਕਾਂ ਨੇ ਧਰਮ ਦੀ ਰਾਜਨੀਤੀ ਛੱਡ ਕੇ, ਜਾਤੀ ਪਾਤੀ ਦੀ ਰਾਜਨੀਤੀ ਛੱਡ ਕੇ, ਡਿਵੈਲਪਮੈਂਟ ਦੇ ਨਾਂ 'ਤੇ, ਵਿਕਾਸ ਦੇ ਨਾਂ 'ਤੇ ਵੋਟਾਂ ਪਾਉਣੀਆਂ ਕਦੋਂ ਸ਼ੁਰੂ ਕੀਤੀਆਂ ਸਨ ਉਹਦਾ ਸਹੀ ਜਵਾਬ ਹੋਇਆ ਕਰੂ ਫਰਵਰੀ 2020 'ਚ ਆਮ ਆਦਮੀ ਪਾਰਟੀ ਤੋਂ। ਸੋ ਹਿਸਟਰੀ ਮੇਕਰ ਨੇ, ਔਰ ਜਦੋਂ ਤੁਸੀਂ ਕਿਸੇ ਸਿਸਟਮ ਨਾਲ ਮੱਥਾ ਲਾਉਂਦੇ ਹੋ ਤਾਂ ਜਿਹੜੇ ਉਹਦੇ ਸਿਸਟਮ ਦੇ ਬੈਨੀਫਿਸ਼ਰੀ ਨੇ, ਜਿਹੜੇ ਉਸ ਸਿਸਟਮ ਤੋਂ ਬੈਨੀਫਿਟ ਲੈਂਦੇ ਨੇ, ਉਹ ਬਾਊਂਸ ਬੈਕ ਕਰਦੇ ਹੀ ਕਰਦੇ ਨੇ, ਕਿਉਂਕਿ ਉਹ ਕਿਉਂ ਚਾਹੁੰਦੇ ਬਦਲ ਜੇ ਸਭ ਕੁਝ, ਉਹ ਕਹਿੰਦੇ ਚਲੋ ਚਾਹੀਂ ਚੱਲਣ, ਕਿਉਂਕਿ ਬੈਨੀਫਿਸ਼ਰੀ ਨੇ। ਵਿਕਟਿਮ ਜਿਹੜੇ ਨੇ ਉਹ ਤਾਂ ਨਾਲ ਹੀ ਹੋਣਗੇ ਵੀ ਹਾਂ ਬੰਦਾ ਆਇਆ ਯਾਰ ਕੁਛ ਬਦਲ ਨੂੰ ਕਹਿੰਦੇ ਨਾਲ ਚੱਲਣਗੇ, ਬੈਨੀਫਿਸ਼ਰੀ ਕਹਿਣਗੇ ਨਾ ਨਾ ਉਹ ਕਿਵੇਂ ਨਾ ਕਿਵੇਂ ਬਦਨਾਮ ਕਰੋ, ਉਹਦੀ ਆਲੋਚਨਾ ਕਰੋ, ਉਹਦੀ ਪਾਰਟੀ ਨੂੰ ਡੈਮੇਜ ਕਰ ਦਿਓ, ਆਹ ਕਰ ਦਿਓ, ਉਹ ਕਰ ਦਿਓ, ਹੈਗਾ ਉਹਨਾਂ ਕੋਲ ਪਹਿਲਾਂ ਬਹੁਤ ਮਾਲ ਕਮਾਇਆ ਹੋਇਆ। ਸੋ ਪਾਰਲੀਮੈਂਟ ਸੰਗਰੂਰ ਆ ਨਾਲ ਲੱਗਦੀ ਤੁਹਾਡੇ, ਮੈਨੂੰ ਪਹਿਲੀ ਵਾਰ ਚੁਣਿਆ 14 'ਚ, 19 ਦੇ ਵਿੱਚ ਮੈਂ ਇੱਕ ਰਿਪੋਰਟ ਕਾਰਡ ਤਿਆਰ ਕੀਤਾ, 5 ਕਰੋੜ ਰੁਪਈਆ ਮਿਲਦਾ ਇੱਕ ਐਮ ਪੀ ਨੂੰ, 2.5 ਕਰੋੜ ਦੀਆਂ 2 ਕਿਸ਼ਤਾਂ 6 ਮਹੀਨਿਆਂ ਬਾਅਦ, ਜਿੰਨੇ ਚਿਰ ਪਹਿਲੇ 2.5 ਕਰੋੜ 'ਚੋਂ 90% ਪੈਸਾ ਨਾ ਦਿੱਤਾ ਜਾਵੇ ਅਗਲੀ ਕਿਸ਼ਤ ਆਉਂਦੀ ਨਹੀਂ। ਸੋ ਮੈਂ ਰਿਪੋਰਟ ਕਾਰਡ ਤਿਆਰ ਕੀਤਾ ਜਿਵੇਂ ਬੱਚਿਆਂ ਦਾ ਹੁੰਦਾ, 2 ਮਹੀਨੇ ਪੈਸਾ ਸਟੱਕ ਹੋ ਗਿਆ, ਉਹ ਤਾਂ ਵਿਆਜ ਤਾਂ ਮਿਲਦਾ। ਸੋ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਆਪਾਂ ਕਹਿੰਦੇ ਸਿਸਟਮ ਨਹੀਂ ਬਦਲਣਾ, ਸਿਸਟਮ ਬਦਲ, ਦਿੱਲੀ 'ਚ ਬਦਲਿਆ ਪਿਆ ਸਿਸਟਮ, ਕਿਉਂ ਨਹੀਂ ਬਦਲ ਸਕਦਾ ਦਿੱਲੀ ਦਾ ਸਿਸਟਮ, ਜਿਹੜੇ 300 ਕਰੋੜ ਦੇ ਬਣਦੇ ਸੀਗੇ ਆਪਣਾ ਓਵਰਬ੍ਰਿਜ, 150 ਕਰੋੜ 'ਚ ਬਣਾ ਤੇ, ਅਤੇ ਬਾਕੀ ਜਿਹੜਾ 150 ਬਚ ਗਿਆ ਉਹਦੇ ਨਾਲ ਦਵਾਈਆਂ ਫ੍ਰੀ ਕਰਤੀਆਂ। ਕੁਛ ਮੈਨੂੰ ਪੱਤਰਕਾਰ ਵੀ ਕਹਿੰਦੇ ਪੁੱਛਦੇ ਸੀ ਕਿ ਤੁਸੀਂ ਮੁਫਤਖੋਰੀ ਨੂੰ ਜਿਹੜਾ ਐਪਰੀਸ਼ੀਏਟ ਕਰ ਰਹੇ ਹੋ, ਗ੍ਰਾਹ ਵੀ ਮੁਫਤ ਆ ਵੀ, ਮੈਂ ਕਿਹਾ ਦਿੱਲੀ ਸਭ ਕੁਛ ਮੁਫਤ ਹੈ, ਪਰ ਦਿੱਲੀ 'ਤੇ 1 ਰੁਪਈਆ ਵੀ ਕਰਜ਼ਾ ਨਹੀਂ ਚੜਿਆ। ਮੁਫਤ ਕਿਵੇਂ ਹੋ ਗਿਆ, ਲੀਕੇਜ ਬੰਦ ਕਰਤੀ, ਕਰਪਸ਼ਨ ਬੰਦ ਕਰਤੀ, ਆਹ ਜਿਹੜੀਆਂ 300 ਕਰੋੜ ਦੇ ਬਣਦੇ ਸੀ 150 ਕਰੋੜ 'ਚ ਬਣਾ ਕੇ, ਜਿੰਨਾ ਪੈਸਾ ਬਚਿਆ ਪਬਲਿਕ ਦਾ ਉਹ ਪਬਲਿਕ 'ਤੇ ਲੱਗਦਾ, ਇਹਦੇ 'ਚ ਮੁਫਤਖੋਰੀ ਦੀ ਕਿਹੜੀ ਗੱਲ ਹੈ। ਪਹਿਲਾਂ ਉਹ ਲੀਕ ਹੁੰਦਾ ਸੀ ਅਤੇ ਇੱਧਰ ਉੱਧਰ ਜਾਂਦਾ ਸੀ, ਇਸ ਕਰਕੇ ਪਬਲਿਕ ਨੂੰ ਫੇਰ ਭੁਗਤਣਾ ਪੈਂਦਾ ਸੀ। ਸੋ ਇਸ ਕਰਕੇ ਉਮੀਦ ਨਹੀਂ ਛੱਡਣੀ। ਸੁਰਜੀਤ ਪਾਤਰ ਜੀ ਦਾ ਬਹੁਤ ਵਧੀਆ ਸ਼ੇਅਰ ਹੈ ਕਿ ਕੀ ਹੋਇਆ ਜੇ ਪੱਤਝੜ ਆ ਗਈ, ਹੁਣ ਪੱਤਝੜ ਚੱਲ ਰਹੀ ਹੈ। T5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਬਾਣੀ ਗੁਰੂ, ਗੁਰੂ ਹੈ ਬਾਣੀ,
विच बाणी अमृत सारे ज्ञानी साहब सिंह जी शाहबाद मारकंडा वाले नाल करो सीधी गलबात ते जाणो गुरबाणी दे अर्थ। रोजाना पाठ करन वाले ये प्रोग्राम जरूर देखण ते गुरु साहब दीआं असीसां दे पात्र बनन। देखणा ना भुलना साडा खास प्रोग्राम गुरबाणी ज्ञान ऐतवार सवेरे 7 तों 8 बजे तक D5 चैनल पंजाबी ते।